वाहिगुरु जी का खालसा वाहिगुरु जी की फतेह। मैं दो मुद्दों पर गल करनी चाहना, वो मुद्दे दो केड़े आ। पहला मुद्दा तो यह आ कि जिहड़ा झोटा मानसे वाला आखे उहदा ड्रॉप टेस्ट आ जिहड़ा पॉजिटिव आ गया, हुण मैं इहदे विच की दस रहा जिहड़ा पॉजिटिव आया, और यह गल झूठ नहीं गी, यह गल मैं सच्चाई बोलन लग्या। दूसरी जिहड़ी गल आ मैं वह बोलूँगा कि जिहड़ा दूसरे मुद्दे की मैं गल यह करनी है कि डेली कोई ना कोई मैनू आम पार्टी का कोई जां तां मैनू पेज ते मैसेज करदा जां उह मैनू फोन लाउंदा, ਉਹ ਕਹੂਗਾ ਵੀ ਭਾਈ ਕਮੈਂਟ ਚੈੱਕ ਕਰ ਲਿਆ ਕਰ, ਆਮ ਪਾਰਟੀ ਦੇ ਤੈਨੂੰ ਵਿਅਕਤੀ ਐ ਮੰਦਾ ਚੰਗਾ ਬੋਲਦੇ ਆ। ਕੁਝ ਆਮ ਪਾਰਟੀ ਦੇ ਵਿਅਕਤੀ ਮੈਨੂੰ ਇਹ ਕਹਿੰਦੇ ਆ ਕਿ ਪਤਾ ਨਹੀਂ ਡਰੋਮੋਟੋਲ ਗੋਲੀਆਂ ਖਾਂਦਾ। ਇਹ ਵੇਖੋ ਜੇ ਗੱਲ ਹੁਣ ਆਉਂਦੀ ਕਿਹਦੇ 'ਤੇ ਆ, ਕੋਈ ਕਹਿੰਦਾ ਪ੍ਰੈਗਾ ਕੈਸੂਲ ਇਹ ਖਾਂਦਾ, ਕੋਈ ਕਹਿੰਦਾ ਇਹ ਚਿੱਟਾ ਖਾ ਕੇ ਬੋਲਦਾ, ਕੋਈ ਇਹ ਕਹਿੰਦਾ ਗੋਲੀਆਂ ਖਾ ਕੇ ਬੋਲਦਾ, ਕੋਈ ਕਹਿੰਦਾ ਇਹ ਸ਼ਰਾਬ ਪੀ ਕੇ ਬੋਲਦਾ, ਕੋਈ ਕਹਿੰਦਾ ਇਹ ਕੁਛ ਖਾ ਕੇ ਬੋਲਦਾ। ਜੇਕਰ ਤੁਸੀਂ ਕਹਿੰਦੇ ਆ ਕਿ ਮੈਂ ਫੀਮ ਖਾ ਕੇ ਬੋਲਦਾ ਜਾਂ ਪੋਸਟ ਖਾ ਕੇ ਬੋਲਦਾ ਜਾਂ ਚਿੱਟਾ ਖਾ ਕੇ ਜਾਂ ਪੀ ਕੇ ਜੋ ਵੀ ਹੁੰਦਾ ਵੀ ਇਹ ਬੋਲਦਾ, ਤਾਂ ਮੈਂ ਤੁਹਾਡੇ ਕੰਨਾਂ ਦਾ ਕੀੜਾ ਕੱਢ ਦੇਵਾਂ। ਜੇਕਰ ਨਸ਼ਾ ਕਰਕੇ ਲੋਕ ਬੋਲਦੇ ਹੁੰਦੇ ਤਾਂ ਯਾਦ ਰੱਖਣਾ ਮੇਰੇ ਸੋਹਣੇ ਸੱਜਣੋ ਕਿ ਜਿਹੜੀ ਦੇਸ਼ ਦੇ ਵਿੱਚ ਕ੍ਰਾਂਤੀ ਆ ਉਹ ਨਸ਼ੇਲੀਆਂ ਨੇ ਲੈ ਆਉਣੀ ਸੀ। ਇਹ ਗੱਲ ਝੂਠ ਆ ਤਾਂ ਮੈਨੂੰ ਤੁਸੀਂ ਦੱਸ ਦਿਓ। ਮੈਂ ਫਿਰ ਤੋਂ ਕਹਿ ਰਿਹਾ, ਜੇਕਰ ਚਿੱਟਾ ਪੀ ਕੇ ਕ੍ਰਾਂਤੀ ਆਉਂਦੀ ਹੁੰਦੀ ਤਾਂ ਨੌਜਵਾਨਾਂ ਦੀਆਂ ਮੌਤਾਂ ਨਹੀਂ ਹੋਣੀਆਂ ਸੀ। ਜੇਕਰ ਹੋਰ ਜਿਹੜੇ ਮੈਡੀਕਲ ਨਸ਼ਾ ਕਰਕੇ ਨੌਜਵਾਨ ਬੋਲਦੇ ਹੁੰਦੇ ਲੋਕ, ਤਾਂ ਆ ਕਦੇ ਵੀ ਜਿਹੜਾ ਅੱਜ ਲੋਕਾਂ ਨਾਲ ਧੱਕੇਸ਼ਾਹੀਆਂ ਹੋ ਰਹੀਆਂ ਇਹ ਕਦੇ ਹੋਣੀਆਂ ਨਹੀਂ ਸੀਗੀਆਂ। ਇਹ ਗੱਲਾਂ ਮੈਂ ਦੱਸ ਰਿਹਾ, ਯਾਦ ਰੱਖੋ। ਜੇ ਫਿਰ ਜੇਕਰ ਤੁਸੀਂ ਕਹਿੰਦੇ ਆ ਤੇ ਗੋਲੀਆਂ ਖਾ ਕੇ ਬੋਲਦਾ ਚਿੱਟਾ ਪੀ ਕੇ ਬੋਲਦਾ, ਤਾਂ ਮੇਰੀ ਗੱਲ ਦਾ ਜਵਾਬ ਦੇ ਇੱਧਰ। ਇਹ ਤਾਂ ਮਤਲਬ ਕਿ ਇਸ ਟਾਈਮ ਜਿਹੜੀ ਸਰਕਾਰ ਆ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਆ, ਅਤੇ ਇਹ ਗੱਲ ਤੁਸੀਂ ਖੁਦ ਕਬੂਲ ਰਹੇ ਆ ਕਿ ਭਾਈ ਤੁਹਾਡੀ ਸਰਕਾਰ ਦੇ ਵਿੱਚ ਟਰੋਮੋਡੋਲ ਆ ਪ੍ਰੈਗਾ ਕੈਪਸੂਲ ਚਿੱਟਾ ਹੋਰ ਕਈ ਜਿਹੜੀਆਂ ਨਸ਼ੇ ਵਾਲੀਆਂ ਗੋਲੀਆਂ ਗੱਪੇ ਉਹ ਵਿਕ ਰਹੇ ਆ। ਇਹਦਾ ਫਿਰ ਤੁਸੀਂ ਸਿੱਧਾ ਸਾਦਾ ਸਬੂਤ ਆ ਅਤੇ ਤੁਸੀਂ ਮੰਨ ਰਹੇ ਆ। ਹੁਣ ਜਿਹੜੀ ਮੈਂ ਗੱਲ ਇਹ ਕਰਨ ਲੱਗਿਆ ਕਿ ਜਿਹੜੇ ਵਿਅਕਤੀ ਹੁਣੇ ਹੁਣੇ ਇੱਕ ਮੈਨੂੰ ਉਹ ਕਿਸੇ ਨੇ ਕਿਹਾ ਸੀਗਾ ਕਿ ਮੈਨੂੰ ਦੱਸ ਮੈਂ ਕਿੱਥੇ ਆਵਾਂ, ਜੇਕਰ ਅਖੇ ਤੂੰ ਪਿਓ ਦਾ, ਮੈਂ ਆਖਿਆ ਵੀ ਭਾਈ ਚੱਕ ਮੇਰਾ ਫੋਨ ਨੰਬਰ ਅਤੇ ਮੈਨੂੰ ਫੋਨ ਨੰਬਰ ਲਾ, ਜੇਕਰ ਤੂੰ ਪਿਓ ਦਾ ਮੈਨੂੰ ਆਪਦਾ ਪਿੰਡ ਦੱਸ, ਤੇਰੇ ਹਲਕੇ ਦੇ MLA ਕੋਲੋਂ ਆ ਕੇ ਤੇਰੇ 'ਤੇ ਧਮਕੀਆਂ ਦੇਣ ਦਾ IPC 504-506 ਧਮਕੀਆਂ ਦਾ ਪਰਚਾ ਤੇਰੇ 'ਤੇ ਨਾ ਪਵਾਇਆ, ਅਤੇ ਮੈਨੂੰ ਤੂੰ ਕਹਿ ਦੀ ਵਿਸ਼ਵ ਦੀ ਫਾਈਲ ਕਿਵੇਂ ਤੁਰਿਆ ਫਿਰਦਾ ਸੀ। ਔਰ ਜੇਕਰ ਤੁਸੀਂ ਭਾਈ ਸਾਹਿਬ ਇਹ ਕਹਿੰਦੇ ਆ ਕਿ ਮੈਨੂੰ ਗਰੀਬ ਕਰਕੇ ਤੁਸੀਂ ਦੱਬ ਲਓਗੇ, ਤਾਂ ਮੈਂ ਤੁਹਾਨੂੰ ਇਹ ਕਹਿਣ ਵਾਲੀ ਗੱਲ ਕਹਿੰਦਾ, ਕਹਿੰਦਾ ਸਮਾਂ ਸਮਾਂ ਸਮਰਥ, ਕਦੇ ਅਰਜਨ ਕਦੇ ਅਰਜਨ ਦੇ ਹੱਥ, ਕਰ ਲਾ ਜਿਹੜੀਆਂ ਕਰਨੀਆਂ ਫਿਰ ਕਿਸੇ ਟਾਈਮ 'ਤੇ ਅੱਗੇ ਆ ਜਾਂਦੀਆਂ। ਮੈਂ ਪਹਿਲਾਂ ਵੀ ਕਿਹਾ ਸੀ, ਅੱਜ ਹੁਣ ਜਿਹੜੀ ਮੈਂ ਗੱਲ ਕਰਨ ਲੱਗਿਆ ਮਾਨਸੇ ਵਾਲੇ ਝੋਟੇ ਦੀ, ਜਿਹੜੇ ਕਹਿ ਰਹੇ ਆ ਕੋਈ ਮੀਡੀਆ ਚੈਨਲਾਂ 'ਤੇ ਉਹਦੀਆਂ ਆਪਣੇ ਪੱਤਰਕਾਰ ਆ ਜਿਹੜੇ ਦੱਸ ਰਹੇ ਆ ਕਿ ਪਰਮਿੰਦਰ ਸਿੰਘ ਝੋਟੇ ਦਾ ਆਪਦਾ ਹੀ ਅਖੇ ਪਰਵਿੰਦਰ ਸਿੰਘ ਝੋਟੇ ਦਾ ਆਪਣੇ ਡੋਪ ਟੈਸਟ ਪੋਜ਼ਿਟਿਵ ਆ ਗਿਆ। ਇਹ ਮੇਰਾ ਇੱਕ ਸੱਜਣ ਪੱਪੂ ਪਸਤੌਲਾ ਨਾਲ ਵੱਜਦਾ, ਉਹਨੇ ਆਪਦਾ ਲਾਇਸੈਂਸ ਰੀਨਿਊ ਕਰਾਉਣ ਦੇ ਹੁੰਦੇ ਆ ਕੋਈ ਨਾ ਕੋਈ, ਜਿਵੇਂ ਕਹਿ ਲਓ ਉਹਨੇ ਜਦੋਂ ਹਬੋਰੋਂ ਖਣੀ ਕਰਾਇਆ ਸੀ ਡੋਪ ਟੈਸਟ, ਤਾਂ ਉਹਨੇ ਕਿਹੜਾ ਇਹਦਾ ਡਰੋਪ ਟੈਸਟ ਹੋਵੇ ਕਿ ਭਾਈ ਸਾਹਿਬ ਕੋਈ ਇਹਨੂੰ ਦਰਦ ਜਿਵੇਂ ਉਹ ਕਰੰਟ ਤਾਂ ਲਾਏ ਪਏ ਉਂਗਲਾਂ ਨੂੰ, ਕੋਈ ਇਹਨੂੰ ਗੋਲੀ ਗਾਲੀ ਦਿੱਤੀ ਹੋਵੇ ਅਤੇ ਤਾਂ ਵੀ ਕਹਿੰਦੇ ਪੋਜ਼ਿਟਿਵ ਆ ਜਾਂਦਾ। ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ, ਹੁਣ ਜਿਹੜੀ ਅਸਲ ਗੱਲ ਮੈਂ ਕਹਿ ਰਿਹਾ, ਇੱਕ ਮੀਡੀਆ ਵਾਲਾ ਚੈਨਲ ਇਹ ਕਹਿ ਰਿਹਾ ਕਿ ਆਖੇ ਆਪ ਖੁਦ ਆਖੇ ਜਿਹੜਾ ਪਰਮਿੰਦਰ ਸਿੰਘ ਝੋਟਾ ਉਹ ਨਸ਼ੇ ਦਾ ਵਿਰੋਧ ਕਰਦਾ, ਪਰ ਉਹਦਾ ਆਪਦਾ ਹੀ ਟੈਸਟ ਜਿਹੜਾ ਡਰੋਪ ਟੈਸਟ ਆ ਉਹ ਪੋਜ਼ਿਟਿਵ ਆ ਗਿਆ। ਮੇਰੇ ਪਿਆਰੇ ਸੱਜਣ ਜੀ, ਮੈਂ ਤੁਹਾਨੂੰ ਇਹ ਗੱਲ ਦਾ ਜਵਾਬ ਦਿੰਦਾ, ਅਤੇ ਜੇਕਰ ਮੈਂ ਇਸ ਗੱਲ 'ਤੇ ਗਲਤ ਹੋਇਆ, ਬੇਸ਼ੱਕ ਦੀ ਦੂਜੀਆਂ ਪਾਰਟੀਆਂ ਵਾਲੇ ਵੀ ਭਲੇ ਦੀ ਪਾਰਟੀ ਵਾਲੇ ਵੀ ਬੰਦ ਦੀ ਕਾਰਵਾਈ ਮੇਰੇ 'ਤੇ ਕਰ ਦਿਓ ਜੀ, ਮੈਨੂੰ ਤੁਸੀਂ ਇਹ ਗੱਲ ਦਾ ਜਵਾਬ ਦੇਣਾ, ਅਤੇ ਜੇਕਰ ਮੈਂ ਸਹੀ ਹਾਂ ਤਾਂ ਮੇਰਾ ਝਾੜੂ ਵਾਲੇ ਵੀ ਸਾਥ ਦੇਣ। ਹੁਣ ਮੈਂ ਗੱਲ ਕਰਨ ਲੱਗਿਆ ਸਾਡੇ ਪੰਜਾਬ ਦੇ ਮੁੱਖ ਮੰਤਰੀ ਦੀ, ਸਾਡੇ ਪੰਜਾਬ ਦਾ ਮੁੱਖ ਮੰਤਰੀ ਵੀ ਨਸ਼ੇ ਦਾ ਵਿਰੋਧ ਕਰਦਾ ਰਿਹਾ
ਪਹਿਲਾਂ ਵਾਲੇ ਸਮੇਂ ਦੇ ਵਿੱਚ ਕਦੇ ਭਲੇ ਵੇਲਿਆਂ ਦੇ ਵਿੱਚ ਕਿ ਜਿੰਨਾ ਸਮਿਆਂ ਦੇ ਵਿੱਚ ਪਿਓ ਦੀਆਂ ਪਿਓ ਅਰਥੀਆਂ ਚੱਕਣ ਲੱਗ ਜੇ ਪੁੱਤਾਂ ਦੀਆਂ ਸਭ ਤੋਂ ਜ਼ਿਆਦਾ ਬੋਝ ਉਹਦੇ ਤੇ ਹੁੰਦਾ ਤਾਂ ਜਦੋਂ ਸਾਡੇ ਉਹ ਜਿਹੜੇ ਦੇਸ਼ ਦੇ ਵਿੱਚ ਚੁੱਲ੍ਹਿਆਂ ਦੀ ਅੱਗ ਬੁੱਝਣ ਲੱਗ ਜੇ ਤੇ ਜਿਹੜੇ ਸਿਵਿਆਂ ਦੀ ਅੱਗ ਆ ਉਹਦੀਆਂ ਲਾਸ਼ਟਾਂ ਨਿਕਲਣ ਲੱਗ ਜਾਣ ਸਮਝ ਲਓ ਉਹ ਮਾੜੀ ਸਰਕਾਰ ਆ। ਕੇਜਰੀਵਾਲ ਨੇ ਕਿਹਾ ਸੀ ਕਿ ਜਿਹੜਾ ਤੁਹਾਡਾ ਮਤਲਬ ਨੇਤਾ ਸਹੀ ਆ ਮੁੱਖ ਮੰਤਰੀ ਸਹੀ ਆ ਤੋ ਉਹ ਡੀ ਜੀ ਪੀ ਕੋ ਕਹੇ ਕਿ ਮੁਝੇ 10 ਦਿਨ ਕੇ ਅੰਦਰ ਅੰਦਰ ਇਹ ਨਸ਼ਾ ਤਕਸਰ ਜੇਲੋ ਕੇ ਅੰਦਰ ਚਾਹੀਏ। ਚਲੋ ਇਹ ਤੁਹਾਡੇ ਪੁਰਾਣੇ ਬਿਆਨ ਸੀ ਜਦੋਂ ਕੁਰਸੀਆਂ ਦੇ ਲਾਗੇ ਤਾਗੇ ਵੀ ਤੁਸੀਂ ਨਹੀਂ ਹੁੰਦੇ ਸੀ, ਅੱਜ ਭਾਈ ਕੁਰਸੀਆਂ ਤੇ ਬਿਰਾਜਮਾਨ ਅੱਜ ਤੁਸੀਂ ਇਹ ਗੱਲਾਂ ਭੁੱਲ ਜਾਓਗੇ। ਸਾਡੇ ਮੁੱਖ ਮੰਤਰੀ ਦਾ ਮੈਂ ਨਹੀਂ ਕਹਿੰਦਾ, ਅਕਾਲੀ ਦਲ ਦਾ ਵਿਕਰਮਜੀਤ ਮਜੀਠੀਆ ਹੋਰ ਕਈ ਪਾਰਟੀਆਂ ਦੇ ਅਹੁਦੇਦਾਰ ਸਾਡੇ ਪੰਜਾਬ ਦੇ ਕਈ ਲੋਕ ਭਗਵੰਤ ਮਾਨ ਨੂੰ ਸ਼ਰਾਬੀ ਕਹਿੰਦੇ ਆ, ਕਹਿੰਦੇ ਰਹੇ ਵੀ ਆ। ਫਿਰ ਉਹਦੇ ਵਿੱਚ ਰੌਲਾ ਵੀ ਪੈ ਗਿਆ ਸੀ ਪਤਾ ਨਹੀਂ ਕਿਹੜੇ ਜਹਾਜ਼ ਤੋਂ ਤਾਰਨ ਤੁਰਨ ਦਾ। ਫਿਰ ਇਹਨਾਂ ਦੀਆਂ ਵੀਡੀਓ ਸ਼ਰਾਬੀ ਹੋਣ ਦੀਆਂ ਜਿਹੜੀਆਂ ਵੀਡੀਓ ਆ ਉਹ ਵੀ ਵਾਇਰਲ ਹੁੰਦੀਆਂ ਰਹੀਆਂ। ਤੁਹਾਨੂੰ ਯਾਦ ਹੋਣਾ ਜਦੋਂ ਇਹ MP ਹੁੰਦੇ ਸੀ ਤੇ ਇਹਨੂੰ ਗਨਮੈਨ ਫੜ ਕੇ ਗੱਡੀ 'ਚ ਪਾ ਲੈਂਦੇ ਸੀ। ਇਹਨਾਂ ਦੀਆਂ ਪੁਰਾਣੀਆਂ ਕਲਿੱਪਾਂ ਲੋਕਾਂ ਦੇ ਕੋਲ ਪਈਆਂ ਹੋਣਗੀਆਂ। ਮੈਂ ਲੋਕਾਂ ਨੂੰ ਕਹੂੰਗਾ ਕਿ ਜੇਕਰ ਪਈਆਂ ਤੇ ਆ ਮੇਰੇ ਬੋਲ ਤੁਸੀਂ ਲਾ ਦਿਓ ਜੇ, ਨਾਲ ਉਹ ਵੀਡੀਓ ਚਲਾ ਦਿਓ ਜੇ। ਜਦੋਂ ਮੀਡੀਆ ਉਹਦੇ ਸਵਾਲ ਨਹੀਂ ਤਾਂ ਫੋਰਚੂਨਰ ਜਾ ਕੇ ਡਿੱਗੀ ਕੋਲ ਪੈ ਜਾਂਦਾ, ਕਿਹੜਾ ਯਾਰ ਛੱਡੋ। ਫਿਰ ਇਹ ਹੁਣ ਗੱਲਾਂ ਦੱਸ ਰਿਹਾ ਮੈਂ, ਜੇਕਰ ਇੱਕ ਵਿਅਕਤੀ ਖੁਦ ਆਪ ਸ਼ਰਾਬ ਪੀਂਦਾ ਹੋਵੇ, ਵੇਖੋ ਮੈਨੂੰ ਸ਼ਰਾਬ ਪੀਣ 'ਤੇ ਕੋਈ ਇਤਰਾਜ਼ ਨਹੀਂ ਗਾ। ਕਈ ਲੋਕ ਕਹਿੰਦੇ ਯਾਰ ਜੇ ਲੋਕ ਸ਼ਰਾਬ ਪੀ ਜਾਂਦੇ ਭਗਵੰਤ ਮਾਨ ਨੂੰ ਕਿਉਂ ਰੋਕਦੇ, ਬਿਲਕੁਲ ਮੈਂ ਸਹੀ ਕਹਿੰਦਾ ਜੀ ਗੱਲ, ਪੰਜਾਬ ਦੇ ਲੋਕਾਂ ਨੂੰ ਕਹਿੰਦਾ ਪਹਿਲਾਂ ਆਪਦੇ ਪੂਰਨਾਂ 'ਤੇ ਪੱਕੇ ਪੈ ਜਾਓ, ਆਪਾਂ ਫਿਰ ਕਿਸੇ ਨੂੰ ਕਹਿ ਸਕਦੇ ਹਾਂ। ਹੁਣ ਜਿਹੜੀ ਗੱਲ ਮੈਂ ਦਾਰੂ ਦੀ ਕਹਿ ਰਿਹਾ, ਦਾਰੂ ਪੀਣਾ ਕੋਈ ਮੈਂ ਇਹ ਵੀ ਨਹੀਂ ਕਹਿੰਦਾ ਚੰਗੀ ਹੈ ਅਤੇ ਮੈਂ ਇਹ ਵੀ ਨਹੀਂ ਕਹਿੰਦਾ ਚੱਲ ਮਾੜੀ ਹੈ, ਮੈਂ ਦੋਨਾਂ ਦਿਨ ਗੱਲ ਕਰ ਸਕਦਾ। ਇੱਕ ਬੱਸ ਆ ਅਤੇ ਬੱਸ ਦੇ ਵਿੱਚ 55 ਸਵਾਰੀਆਂ, ਹਾਲਾਂਕਿ ਬੱਸ ਦੀਆਂ ਜਿਹੜੀਆਂ ਸਵਾਰੀਆਂ ਹੁੰਦੀਆਂ ਤਾਂ 50-55 ਸੀਟਾਂ 'ਚ ਤਾਂ ਲੱਦ ਲੈਂਦੇ ਜਿਵੇਂ ਤੂੜੀ ਵਾਲਾ ਭੁੰਗ ਜਿਹੜਾ ਲੱਦਿਆ ਹੁੰਦਾ। ਉਹਦੇ ਵਿੱਚ 55 ਸਵਾਰੀਆਂ ਸ਼ਰਾਬ ਪੀ ਕੇ ਬਹਿ ਜਾਣ, ਬੱਸ ਤਾਂ ਵੀ ਆਪਦੇ ਮੰਜ਼ਿਲ 'ਤੇ ਪਹੁੰਚ ਸਕਦੀ ਆ। ਜੇਕਰ 55 ਤੋਂ ਬਾਅਦ 56 ਸੀਟੀ ਮਾਰਨ ਵਾਲਾ ਕਨੈਕਟਰ ਵੀ ਸ਼ਰਾਬ ਪੀ ਲਏ, ਨਸ਼ੇ ਦੇ ਵਿੱਚ ਧੋ ਧੋ ਕੇ ਡਿੱਗ ਜਾਵੇ ਤਾਂ ਵੀ ਬੱਸ ਆਪਦੀ ਮੰਜ਼ਿਲ 'ਤੇ ਪਹੁੰਚੂਗੀ। ਜੇਕਰ ਖੁਦ ਡਰਾਈਵਰ ਸ਼ਰਾਬੀ ਹੋ ਜੇ ਤਾਂ ਫਿਰ ਬੱਸ ਮੰਜ਼ਿਲ 'ਤੇ ਨਹੀਂ, ਜਾਂ ਤਾਂ ਹੋਸਪਿਟਲ ਦੇ ਵਿੱਚ ਲੋਕ ਪਹੁੰਚਣਗੇ ਅਤੇ ਜਾਂ ਫਿਰ ਸਾਰੀ ਜਿਹੜੀ ਬੱਸ ਆ ਉਹ ਸ਼ਮਸ਼ਾਨ ਘਾਟ ਆ ਜੂਗੀ। ਮੈਂ ਕੋਈ ਝੂਠ ਤਾਂ ਨਹੀਂ ਕਹਿ ਰਿਹਾ ਜੀ, ਤੁਸੀਂ ਦੱਸੋ। ਸਾਡਾ ਇਸ ਟਾਈਮ ਡਰਾਈਵਰ ਆ ਭਗਵੰਤ ਮਾਨ ਅਤੇ ਪੰਜਾਬ ਦਾ ਭਵਿੱਖ ਆ ਇਹਦੇ ਹੱਥ ਦੇ ਵਿੱਚ। ਹੁਣ ਮੈਂ ਗੱਲਾਂ ਦੇ ਜਵਾਬ ਦੇ ਰਿਹਾ ਸਿਰਫ ਅਤੇ ਸਿਰਫ ਕਿ ਨਸ਼ਾ ਬੰਦ ਹੋਣਾ ਚਾਹੀਦਾ। ਝੋਟਿਆਂ ਵਰਗੇ ਜਿਹੜੇ ਮਾਨਸੇ ਵਾਲੇ ਝੋਟਿਆਂ ਵਰਗੇ ਨੌਜਵਾਨ ਤੁਸੀਂ ਆਪ ਭੜਕਾਉਂਦੇ ਆਪ ਦੇ ਖਿਲਾਫ, ਮੈਂ ਸਰਕਾਰ ਨੂੰ ਕਹਿ ਰਿਹਾ ਪ੍ਰਸ਼ਾਸਨ ਨੂੰ ਨਹੀਂ ਕਹਿ ਰਿਹਾ, ਕਿਉਂਕਿ ਜਿੱਦੇ ਸਰਕਾਰ ਕਹੂਗੀ ਸਭ ਕੁਝ ਸਭ ਸੈੱਟ ਹੋ ਜਾਊਗਾ। ਜੇਕਰ ਤੁਸੀਂ ਕਿਸੇ ਮੇਰੇ ਵਰਗੇ ਨੂੰ ਬੋਲਣ ਦਾ ਮੌਕਾ ਹੀ ਨਾ ਦਿਓ ਤਾਂ ਕੀ ਹੋ ਸਕਦਾ, ਉਹਦੇ ਵਿੱਚ ਕੱਖ ਵੀ ਨਹੀਂ ਹੋ ਸਕਦਾ। ਇਹ ਗੱਲ ਤੁਸੀਂ ਮੰਨਦੇ ਆ ਕਿ ਨਹੀਂ ਮੰਨਦੇ? ਜੇਕਰ ਤੁਸੀਂ ਬੋਲਣ ਦਾ ਮੌਕਾ ਹੀ ਨਾ ਦਿਓ, ਕੰਮ ਸਹੀ ਕਰੋ, ਮੇਰੇ ਅੱਗੇ ਨੂੰ ਬੋਲਣ ਦੀ ਲੋੜ ਹੀ ਨਹੀਂ ਪਊਗੀ, ਨਾ ਸਾਡੇ ਕੋਈ ਉਂਗਲ ਚੱਕਣ ਨੂੰ ਸੰਭਾਲ ਰਹਿਣਾ, ਤਾਂ ਤੁਸੀਂ ਖੁਦ ਇਹ ਝੋਟਿਆਂ ਵਾਲੇ ਜਿਹੜੇ ਕੰਮ ਕਰਦੇ ਹੋ ਤੁਸੀਂ ਆਪ ਕਰਨੇ ਸੀ। ਹੁਣ ਮੈਂ ਗੱਲ ਇਹ ਵੀ ਕਹਿ ਰਿਹਾ ਕਿ ਮੇਰੀ ਜੇਕਰ ਗੱਲ ਗਲਤ ਹੋਈ ਤਾਂ ਮੈਂ ਉਹਦੇ ਵਾਸਤੇ ਮਾਫ਼ੀ ਚਾਹੁੰਦਾ ਸਾਰੇ ਪੰਜਾਬ ਦੇ ਲੋਕਾਂ ਕੋਲੋਂ। ਪਰ ਮੈਨੂੰ ਸਹੀ ਦੱਸੋ ਵੀ ਨਸ਼ੇ ਦੇ ਨਾਲ ਜੇਕਰ ਲੋਕ ਮਾਰਨੇ ਆ ਤਾਂ ਸਿੱਧਾ ਹੀ ਬੰਬ ਸਿੱਟੋ, ਕਿਉਂ ਮਾਵਾਂ ਮਾਰ ਰਹੇ ਆ, ਕਿਉਂ ਤੁਸੀਂ ਪਿਓ ਮਾਰੀ ਜਾਂਦੇ ਆ, ਕਿਉਂ ਭੈਣਾਂ ਮਾਰੀ ਜਾਂਦੇ ਆ? ਉਹ ਨੌਜਵਾਨ ਤਾਂ ਇੱਕ ਵਾਰੀ ਮਰਦਾ ਚਿੱਟਾ ਪੀ ਕੇ, ਉਹਦੀ ਭੈਣ ਡੇਲੀ ਮਰਦੀ ਆ, ਉਹਦੀ ਮਾਂ ਡੇਲੀ ਮਰਦੀ ਆ, ਉਹਦਾ ਪਿਓ ਡੇਲੀ ਮਰਦਾ, ਉਹ ਚੀਕਾਂ ਉਹਦੇ ਬੱਚੇ ਡੇਲੀ ਮਰਦੇ ਆ, ਉਹਦੇ ਘਰ ਵਾਲੀ ਡੇਲੀ ਮਰਦੀ ਆ। ਬਾਕੀ ਪਿੰਡਾਂ 'ਚ ਸ਼ਹਿਰਾਂ ਆਪਣੇ ਆਪਾਂ ਲੋਕਾਂ ਨੂੰ ਜਾਣਦੇ ਵੀ ਕੀ ਸਿਸਟਮ ਹੁੰਦਾ ਕਿ ਨਹੀਂ ਹੁੰਦਾ, ਇਹ ਤੁਸੀਂ ਆਪ ਕਹਿ ਰਹੇ ਹਾਂ, ਤੁਸੀਂ ਆਪ ਬੋਲਣ 'ਤੇ ਮਜਬੂਰ ਕਰ ਰਹੇ ਹਾਂ। ਰਹੀ ਗੱਲ ਕਿ ਆਪਾਂ ਜਿਹੜੀ ਗੱਲ ਕਹਿ ਰਹੇ ਹਾਂ ਡਰੋਪ ਟੈਸਟ ਦੀ, ਡਰੋਪ ਟੈਸਟ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ ਵੀ ਇਹ ਕਿਵੇਂ ਆ ਜਾਂਦਾ ਕਿਵੇਂ ਨਹੀਂ ਆ ਜਾਂਦਾ, ਪਰ ਕਿਸੇ ਨੇ ਮੁੱਖ ਮੰਤਰੀ ਦਾ ਡਰੋਪ ਟੈਸਟ ਕਿਉਂ ਨਹੀਂ ਕੀਤਾ ਜਦੋਂ ਰੌਲੇ ਪਏ ਆ? ਹਿੰਮਤ ਨਹੀਂ ਪਈ ਕਿਸੇ 'ਚ? ਵੇਖੋ ਮੈਂ ਫਿਰ ਤੋਂ ਕਹਿ ਰਿਹਾ ਪੰਜਾਬ 'ਚ ਲੋਕੋ, ਜੇਕਰ ਮੈਂ ਗੱਲ ਗਲਤ ਕਹਿ ਰਿਹਾ ਮੇਰੇ ਵਿਰੋਧ ਹੋ ਜਾਓ ਜੇ, ਪਰ ਜੇਕਰ ਮੈਂ ਸਹੀ ਹਾਂ ਤਾਂ ਮੇਰੇ ਪੱਖ 'ਚ ਖੜੋ। ਹੁਣ ਫਿਰ ਸਿਰਫ ਪੱਖ 'ਚ ਇਹ ਆ ਕਿ ਤੁਸੀਂ ਇਹ ਵੀਡੀਓ ਆ ਜਿਹੜੀ ਇਹ ਭਗਵੰਤ ਮਾਨ ਸਾਹਿਬ ਤੱਕ ਪਹੁੰਚਾਓ, ਸਾਡੇ ਬੜੇ ਸਤਿਕਾਰਯੋਗ ਜੀ ਭਗਵੰਤ ਮਾਨ ਜੀ ਤੱਕ ਪਹੁੰਚਾਓ।
फिर रही गल के एक मीडिया चैनल ने कहा कि एक जो नशा बंद करने गल करता से आपका ही डोप टेस्ट पॉजिटिव निकलिया। हुण मैं भी कह रहा कि जिहड़ी सरकार ये कहती है कि असी भ्रिष्टाचारा अंदर सिड़ते हैं, बैनर लग जाते भ्रिष्टाचारा अंदर सिटन वास्ते भी इन्ने सिड़ते अंदर आ सिड़ते अंदर वह सिड़ते अंदर उन्होंने खुद मंत्रियों के रौले पै जाते हैं। कदे रौला पै गया आपां सौदे पत्तर की गल करा दो, कदे रौला पै गया रिकॉर्डिंग इन्हों दी आप वायरल हो जाएगा, कदे इन्हों का रौला जिहड़ा पै जाता वह कटारू चक वाला पै जाता, कदे किसी वाला रौला पै जाता। इत्थे तां कोई बोलता नहीं कि झूठ है जी। मैं फिर तो कह रहा जिहड़ा डॉप टेस्ट है जी वह एक सिर दुखन की गोली तो भी कहिंदे उह शो कर दिंदा, जरूरी नहीं। तो जेकर जिहड़े व्यक्ति ये कहिंदे कि जिहड़ा मेरे वर्गे नूं कह दिंदे आ, मैं फिर तो हथ बन के सारयां नूं अपील कर रहा कि सज्जन प्यारो मैं कोई पत्रकार नहीं गा, पोलीटिकल मुद्दों पर बोलदा। MLA की चोण मैं 2022 दे विच लड़ चुकिया, हार जित मेरा मकसद नहीं, मेरा मेन मकसद आ इन्हां दे विचारां दे विरुद्ध खड़ना। जेकर परमात्मा ने चाहिया तां 2024 दे विच MP की चोण भी लड़ूंगा, ये याद रखिया जी गल। तो जिहड़ा भाई साहब मैं गरीब घरों जरूर हाँ, जिहड़े लोग मैनूं कहिंदे चिट्टा भाई मेरी एड्डी जेब नहीं चलती, पर मैं तुहानूं फिर तो यह कह रहा कि जेकर चिट्टा पीन दे नाल लोग मेरे तरह बोलते होंगे जां होरां तरह बोलते होंगे, जिवें तुसीं लखे सधाणे विच वी कमेंट जां होरां दे कई कमेंट आ जांदे आ, कई भाने सिद्धुआं ते कईआं ते कमेंट सारयां ते आ जांदे आ, तां मैं तुहानूं एक गल इह वी क्लीयर कर दिंदा फिर तो कि नशा खाण वालिआं ने क्रांति लिया देनी सी ते नशा बंद हो जाणा सी। वाहिगुरू जी का खालसा, वाहिगुरू जी की फतेह।